मैं ना पट्ठे वाढ रहा ते इधरों आसिया ते हीरा आ रही हैं। आज तो मैं कॉल भी नहीं की थी, आज तो मैं कॉल भी नहीं की थी पट्ठे चुका। अच्छा जी, हीरा कन्ना हजे भी तोड़ दी आ, पाने सी ना मेरे ख्याल टीका भी लगना। अच्छा जी, हर गोगे दे टीका लगना है ना। बड़ी गल है, बड़ी गल, मेरे वास्ते चली भन के आई। अच्छा जी, हाँ जी, थैंक यू। हैं जी ओनू हीरा लेके आई है, हीरा पापा वास्ते चली जाके आए। इतनी खुश, इधर बाजू में कालो लगी, मेरे को छली दी कालो लगी। इतनी खुश भी मैं दूर चली हूं, बहुत खुश रहती। कहती मैं लेके फिरो दूर हूं सारा दिन। कौन इतना फिर लेके हैं, काम कहने करने हैं गोलू। गर्मी लगन लग गई, ओ नहला ले आवा नलके ते। चलो मैं भी धोने जाना, बाद में बढ़ते हैं पट्टे। चल नाले उन्हें देख चली खा लाना। चलो ठीक है। आप ही बच्चे भन देती हो? हाँ, आप ही मैं अग जला के दी थी। आप ही बस शरीर की दो लकड़ी लाइया थी, मैं क्या इन्होंने नहीं पूजनिया। मैं फिर बाहरों मोटिया लकड़ियां लैके गई हूँ, तो फिर वो ला के दिखा चूल्हे मोटे कोले बने वे ना पूछे। ये आखिरी बची थी, मैं थोड़ी रखी सी, थोड़ी भुन के हम मैं और हीरा थोड़े वास्ते लैके आए। वैसे मैं भुख लगी, चलो टाइम तो लेंदे। सच्ची सच्ची लगी इस भुख। अच्छा, किन्ने पट्ठे बढ़ने? दो पन्ना इतों बनी, एक पूंदा बाजरे बनना। ठीक, थोड़ी जी नहीं पाते हुए होंगे, थोड़ी जी नहीं तो इन्नी नहीं पाई ताकि सुक्का हो जाना। हाँ जी, बालू लग बीजे वास्ते लूसन सड़िया सी, लेकिन ना बीज सही नहीं पिया। बस ठीक है, बस मैं कह मेहनत भी करिए तो एंड ते होवे, 2 किलो क्यारे च फायदा की। हां, अगर रहन दे किन्ने च पंदा, किन्नी जगह च पंदा? 2 कराना च, फिर तो कोई फायदा नहीं, मोली ले लाना चाहिए। फिर आज चलिए ना, चलो अपनी 6,000 दे पोट नड़ा के लेने छली खानी हीरा। खानी चली छली खानी मेरे बेटे, माशाल्लाह मामू जी ना दी तिली बहुत प्यारी है। अल्लाह नजरे बात तो बचाए, बहुत प्यारा फल लग गया होया, अपनी नहीं हुई। आप इन्हें ला ली इन्हें कहते, चलो छोटी छली लानी तो नहीं सीधा कहो चली खानी। ਮੈਂ ਛੱਲੀ ਨਹੀਂ ਖਾਣੀ, ਛੱਲੀ ਤੁਹਾਡੀ ਲੈ ਕੇ ਆਉਣੀ। ਜੇ ਮੈਂ ਘਰ ਖਾਣੀ ਹੁੰਦੀ ਨਾ ਤਾਂ ਮੈਂ ਘਰ ਹੀ ਖਾ ਲੈਣੀ ਸੀ, ਮੈਂ ਤੁਹਾਡੇ ਨਹੀਂ ਸੀ ਲੈ ਕੇ ਆਉਣੀ, ਮੈਨੂੰ ਤੁਹਾਡਾ ਅਹਿਸਾਸ ਸੀਗਾ। ਅੱਛਾ, ਲਓ ਛੱਲੀ ਪਕੜੋ, ਪੁੱਤ ਮੰਨ ਦੇ ਦੋ। ਹੀਰਾ ਕਿੰਨੀ ਖੁਸ਼ ਆ, ਕਹਾਂ ਜਾ ਰਹੀ ਹੋ ਹੀਰਾ? ਅੱਜ ਪਹਿਲੀ ਦਫਾ ਨਹੀਂ ਆਈ ਇਸ ਨਲਕੇ ਤੇ? ਨਹਾਈ ਕਰਨ ਆਈ ਅੱਜ? ਹੀਰਾ ਨਹਾਈ ਕਰਨ ਆਈ ਹੈ? ਖਰੂ, ਗਲਾ ਤਾਂ ਨਹੀਂ ਖਰਾਬ ਹੋਣ ਲੱਗਿਆ? ਗਲਾ ਤਾਂ ਨਹੀਂ ਖਰਾਬ ਹੋਣ ਲੱਗਿਆ? ਹਾਂਜੀ ਹਾਂਜੀ, ਕੀ ਬਾਤ ਹੈ, ਗਰਮੀ ਲੱਗ ਰਹੀ ਹੈ ਬੇਟੇ ਕੋ? ਅੱਛਾ ਅੱਛਾ, ਕੁਛ ਨਹੀਂ ਬੀਜਣਾ? अच्छा, ये 2 किले 3 किले? 3 किले हाँ, 3 किले आ, 3 किले बाजरा बीजा। फिर हाँ, किसी की कपाह किन्नी प्यारी है, किन्नी सोहनी आ, एक भी टाणी गंद दी नहीं विच है, साफ सुथरी आ। उन्होंने रेजर फेरिया होया, सारा गंद जो है ना कढ़िया होया, सुथरी आ। किन्नी आ है? 2 किले? गर्मी तो लगे, मैं झाड़ू दे के आई हूं, कूड़ा मेरा चिकने वाला पिया।
ਨਾਣਾ ਪੋਤਨੇ ਹੈ ਨਾ ਬੀਬੀ ਨੇ ਗਮੀਆਂ ਲੱਗਦੀਆਂ ਹੈ ਨਾ ਗਰਮੀ ਬਹੁਤ ਆਪਣੇ ਸ਼ਹਿਜ਼ਾਦੇ ਨੂੰ ਨਲਾ ਲਾ ਪਹਿਲੇ ਪਾਣੀ ਪਿਲਾਓ ਪਾਣੀ ਪੀਣਾ ਸੱਚੀ ਜਾਵਾ ਇਹਨੂੰ ਵੀ ਪਤਾ ਪਾਣੀ ਪੀਦਾ ਪਿਆਸ ਲੱਗਦੀ ਆ ਅੱਛਾ ਤੇ ਤੁਸੀਂ ਹੁਣ ਪੱਠੇ ਰੇੜੀ ਤੇ ਲੈ ਕੇ ਜਾਣੇ ਜਾਂ ਸਿਰ ਤੇ ਸਿਰ ਤੇ ਸਿਰ ਤੇ ਚਲੋ ਇੱਕ ਪਾਣ ਮੈਂ ਤੁਹਾਨੂੰ ਚੁਕਾ ਦਿੰਦੀ ਹਾਂ ਫਿਰ ਇੱਕ ਬਾਅਦ ਚੁਕਾ ਦੇ ਦੂਸਰੇ ਵੱਢ ਲੂੰਗਾ ਨਾ ਬਾਅਦ ਤਾਂ ਬੁੱਲ ਫਟ ਚੱਕ ਲਾਂਗੇ ਚਲੋ ਸਹੀ ਆ ਹਾਂਜੀ ਹਾਂਜੀ ਕਿ ਠੰਡ ਲੱਗਣ ਲੱਗ ਪਈ ਨਾ ਮੈਂ ਨਲਕਾ ਕਿਹੜਾ ਮੈਂ ਗੇੜ ਲੈਣਾ ਆਪੇ ਮੈਂ ਕਿਹਾ ਥੋੜਾ ਪਾਣੀ ਪਾਵਾਂ ਠੰਡ ਲੱਗੂਗੀ ਪਾਣੀ ਠੰਡਾ ਨਾ ਇਸ ਨਲਕੇ ਦਾ ਬਾਈ ਫਿਆਜ਼ ਨੇ ਦੇਖੋ ਡੰਡੀ ਬਣਾਈ ਹੋਈ ਪਾਣੀ ਲੈ ਕੇ ਜਾਂਦੇ ਆ ਨਾ ਸ਼ਾਰਟਕਟ ਸ਼ਾਰਟਕਟ ਜਿਹੜੇ ਪਾਣੀ ਅਸੀਂ ਦੂਰੋਂ ਲੈ ਕੇ ਜਾਂਦੇ ਹਾਂ ਅਤੇ ਇਸ ਲਈ ਬਾਈ ਫਿਆਜ਼ ਨੇ ਇੱਥੋਂ ਦੀ ਨਾ ਸ਼ਾਰਟਕਟ ਰਸਤਾ ਬਣਾਇਆ ਹੋਇਆ ਵਾ ਹੀਰਾ ਨਾ ਆ ਰਹੀ ਹੈ ਬੜੀ ਖੁਸ਼ ਹੈ ਦੇਖੋ ਇਹਨੂੰ ਗਰਮੀ ਲੱਗਦੀ ਦੇਖ ਲਓ ਬਿਲਕੁਲ ਵੀ ਨਹੀਂ ਰੋਈ ਹੈਗੀ ਗਮੀਆਂ ਲੱਗਦੀਆਂ ਜੀ ਬੋਤਲ ਫਿਰ ਜਿਸ ਵਿੱਚ ਜਦੋਂ ਪਹਿਲੀ ਦਫਾ ਪਾਣੀ ਪਿਆ ਨਾ ਮਾਸ਼ਾ ਅੱਲਾ ਹੀਰਾ ਤੁਸੀਂ ਕਿਹਨੂੰ ਸਭ ਤੋਂ ਜ਼ਿਆਦਾ ਪਿਆਰ ਕਰਦੇ ਆ ਤੁਸੀਂ ਕਿਹਨੂੰ ਸਭ ਤੋਂ ਜ਼ਿਆਦਾ ਪਿਆਰ ਕਰਦੇ ਆ ਸਾਰਿਆਂ ਨੂੰ ਕਰਦਾ ਨਹੀਂ ਹੁਣ ਤੁਸੀਂ ਹੀਰਾ ਨੂੰ ਸਭ ਤੋਂ ਜ਼ਿਆਦਾ ਪਿਆਰ ਕਰਦੇ ਆ ਇਹਦੇ ਵਿੱਚ ਜੋਡਾ ਜੂ ਵੀ ਮੈਂ ਇਹਨੂੰ ਪਿਆਰ ਕਰਨਾ ਹੀ ਉਹਨੇ ਜੋ ਨੂੰ ਬੋਲੂ ਨੂੰ ਖੜਾ ਹੋ ਜਾ ਹੁਣ ਥੱਕ ਗਿਆ ਕੀ ਆ ਬੋਤ ਲੋ ਜੀ ਸਦਕੇ ਜਾ ਰਹੇ ਪਾਪਾ ਆ ਕੰਨਾਂ ਨੂੰ ਜ਼ਿਆਦਾ ਪਾਣੀ ਬਤਾ ਨਹੀਂ ਲਿਆ ਮੈਂ ਕਿਹਾ ਕੰਨ ਅੱਗੇ ਦੁੱਖਦੇ ਹਾਂਜੀ ਹਾਂਜੀ ਤੁਸੀਂ ਕੰਨਾਂ ਨੂੰ ਨਾ ਲਗਾਇਆ ਠੀਕ ਹੈ ਨਾ ਇਸ ਤਰ੍ਹਾਂ ਨਹਾਉਣਾ ਹੁਣ ਹੋਰ ਅੱਛਾ ਨਹੀਂ ਰੱਜ ਬਣਿਆ ਹੋਰ ਨਹਾਉਣਾ ਹੋ ਹੀਰਾ ਨਹਾਈਆਂ ਨਹਾਈਆਂ ਕਰ ਲਈਆਂ ਹੀਰਾ ਖੁਸ਼ ਹੋ ਗਈ ਨਹਾਈਆਂ ਖੁਸ਼ ਹੋ ਰਹੀ ਸਰਦੀ ਤੇ ਲੱਗ ਜੂ ਬੋਤਲ ਬੜੀ ਦੇਰ ਬਾਅਦ ਅਸੀਂ ਨਲਕੇ ਤੇ ਆਈਆਂ ਹਾਂਜੀ ਉਹ ਵੀ ਮੈਂ ਤੁਹਾਡੀ ਛੱਲੀ ਭੁੰਨੀ ਸੀ ਸਾਰਿਆਂ ਨੇ ਚਲੋ ਇਸ ਬਹਾਨੇ ਨਾਲ ਨਲਕੇ ਤੇ ਫਿਰ ਗਈ ਹਾਂ ਚਲੋ ਥੋੜੀ ਵੀ ਭੁੰਨ ਕੇ ਲੈ ਜਾਵਾਂ ਤਾਂ ਕਰਕੇ ਜਦੋਂ ਮੇਰਾ ਆਪਰੇਸ਼ਨ ਹੋਇਆ ਹਮਜ਼ਾ ਭਾਈ ਪਾਣੀ ਲਿਆਉਂਦੇ ਸੀ ਹਾਂਜੀ ਹਮਜ਼ਾ ਭਾਈ ਪਾਣੀ ਲੈ ਕੇ ਜਾਂਦੇ ਹੁੰਦੇ ਸੀ ਹਾਂਜੀ ਕਹਿੰਦਾ ਸੀ ਪਾਣੀ ਲੈ ਕੇ ਜਾਣਾ ਬਹੁਤ ਮੁਸ਼ਕਿਲ ਹੈ ਅੱਜ ਇਹ ਜਿਹੜੀ ਗੇਲਣਾ ਨੇ ਮੇਰੇ ਸਿਰ 'ਚ ਖੁੱਭ ਜਾਂਦੀ ਆ ਸਹੀ ਆ ਹਾਂਜੀ ਚਲੋ ਕੋਈ ਗੱਲ ਕੋਈ ਲੈ ਕੇ ਆਉਂਗੇ ਹਾਂਜੀ ਸਟੀਲ ਦੀ ਲੈਣੀ ਹੈ ਮੈਂ ਸਿਲਵਰ ਦੀ ਨਹੀਂ ਲੈਣੀ ਉਹ ਖਰਾਬ ਹੋ ਜੂ ਚਲੋ ਜਿੰਨੇ ਦੇਰ ਨਾਲ ਆਪਰੇਸ਼ਨ ਹੋਇਆ ਚਲੋ 4 ਦਿਨ ਲਗਾਈ ਗਿਆ ਸੀ ਵਿਚਾਰਾ ਜੀ ਬਿਲਕੁਲ ਕੋਈ ਕਿਸੇ ਦਾ ਹੋਵੇ ਤਾਂ ਕਰਦਾ ਫੇਰ ਹੀ ਕੋਈ ਕਰਦਾ ਨਾ ਹੁਣ ਬਿਲਕੁਲ ਚਲੋ ਬਾਈ ਪਿਆਸ ਸੀਗੇ ਉਹ ਤੁਹਾਡੇ ਨਾਲ ਉੱਥੇ ਰਹੇ ਆ ਹਾਂਜੀ ਮੈਂ ਜਿੰਨੇ ਜੋਗੀ ਸੀਗੀ ਹਮਾਰਾ ਸੀ ਸਾਰਿਆਂ ਨੇ ਹੀ ਬਥੇਰਾ ਕੀਤਾ ਵਾ ਐਵੇਂ ਬੰਦਾ ਕਵੇ ਤੇ ਬਾਈ ਅਬਾਸ ਘਰ ਸੀ ਉਹਨਾਂ ਨੇ ਬਥੇਰਾ ਕੀਤਾ ਹੁਣ ਹੀਬਾ ਬਿਮਾਰ ਹੋ ਗਈ ਆ ਤੇ ਬਾਈ ਅਬਾਸ ਨੇ ਹੁਣ ਵੀ ਬਥੇਰਾ ਕੀਤਾ ਬਾਈ ਅਬਾਸ ਬਹੁਤ ਅੱਛੇ ਆ ਬਹੁਤ ਅਹਿਸਾਸ ਕਰਦੇ ਆ ਤੁਹਾਡਾ ਮੇਰਾ ਵੀ ਅਸੇ ਭੈਣ ਭਰਾ ਕੋਈ ਹੋਵੇ ਤਾਂ ਕਰਦਾ ਨਾ ਕਿਸੇ ਦਾ ਬਿਲਕੁਲ ਬਾਈ ਫਿਆਜ਼ ਵੀ ਬਹੁਤ ਅੱਛੇ ਬਾਈ ਅਬਾਸ ਵੀ ਬਹੁਤ ਅੱਛੇ ਆ ਦੋਨੋਂ ਬਸ ਅੱਲਾਹ ਤਾਲਾ ਇਸੇ ਤਰ੍ਹਾਂ ਹੀ ਸਲੂਕਤ ਪਾਕ ਦੇਵੇ ਹੀਰਾ ਨੂੰ ਲੱਗਦਾ ਮੈਨੂੰ ਇਸ ਤਰ੍ਹਾਂ ਤਿਲੀ ਦੇ ਫੂਲ ਤੋੜਨਾ ਚਾਹੁੰਦੀ ਹੈ ਨਾ ਇਸ ਤਰ੍ਹਾਂ ਨਾ ਹਾਂਜੀ ਜਿੱਦੀ ਹੀਰਾ ਹੈ ਵੱਡੇ ਵੱਡੇ ਤਿਲੀ ਦੇ ਫੂਲ ਹਾਂ ਨੀਵੀਂ ਹੋਈ ਜਾਂਦੀ ਹੈ ਇਸ ਤਰ੍ਹਾਂ ਹੀ ਹੈ ਨਾ ਚਲੋ ਮੈਂ ਤੁਹਾਨੂੰ ਪੰਡ ਕਿਸ ਤਰ੍ਹਾਂ ਚਕਾਉਂਗੀ ਪੰਡ ਚਕਾ ਹੁੰਦੀ ਤਾਂ ਠੀਕ ਨਹੀਂ ਰਹਿਣ ਦੋ ਫਿਰ ਉਹ ਅਮਾਰ ਨੂੰ ਆਵਾਜ਼ ਦੇ ਰਹਿਣੀ ਉਹਨੂੰ ਹੀਰਾ ਨੂੰ ਪਕੜਾ ਲੈਣੀ ਹਾਂਜੀ ਮੈਂ ਤੁਹਾਨੂੰ ਪੰਡ ਚਕਾ ਲੈਣੀ ਹੈ ਜਾਂ ਸਮਾਨ ਨੂੰ ਆਵਾਜ਼ ਮਾਰ ਲਾ ਜਾਂ ਉਹਨੂੰ ਮਾਰ ਲੈਣੀ ਉਹ ਮਾਰ ਨੂੰ ਚਲੋ ਉਹਨਾਂ ਨੂੰ ਮਾਰ ਪਕੜ ਲੈਂਦਾ ਸਮਾਨ ਨੂੰ ਕੋਈ ਪਕੜ ਨਹੀਂ ਹੁੰਦੇ ਹਾਂਜੀ ਚਲੋ ਸਹੀ ਆ ਚਲੋ ਆਵਾਜ਼ ਦੋ ਜੀ ਅਮਾਰ ਨੂੰ ਆਵਾਜ਼ ਮਾਰੀ ਅਮਾਰ ਨਹੀਂ ਆਇਆ ਤੇ ਲੇਕਿਨ ਮੋਈਜ਼ ਆ ਗਿਆ ਲੇਕਿਨ ਮੋਈਜ਼ ਨੂੰ ਅਸੀਂ ਕਿਹਾ ਨਹੀਂ ਮੋਈਜ਼ ਖੁਦ ਆਇਆ ਭੱਜਿਓ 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 ਮੇਰੇ ਬੜੇ ਜਲਦੀ ਆ ਜਾਓ ਹੀਰਾ ਨੂੰ ਇੰਨੀ ਗਰਮੀ ਲੱਗ ਰਹੀ ਸਹੀ ਆ ਆ ਜਾ ਮੇਰੇ ਬੇਟਾ ਜਲਦੀ ਆ ਜਾ ਭੱਜ ਗਏ ਚੱਲ ਆਪਣੀ ਭੈਣ ਨੂੰ ਪਕੜ ਤੇ ਮੰਮੀ ਨੂੰ ਪਾਣੀ ਚਖਾ ਦਿਓ ਇਕੱਠਿਆਂ ਦੇ ਉਹ ਤੇ ਬੈਠ ਜਾ ਨਾ ਮੋਈ ਬੰਨੇ ਤੇ ਫਿਰ ਗੋਦੀ ਚ ਬਿਠਾ ਲਿਓ ਮੁੰਡੇ ਲਾ ਦੇ ਚਲੋ ਇਹਨੇ ਭਾਈ ਪਾਸ ਇਹਨੇ ਭਾਈ ਪਾਸ ਜਾਓ ਸਦਕੇ ਜਾਵਾਂ ਸਿੱਟਣਾ ਨਹੀਂ ਮੇਰਾ ਚਲੋ ਜੀ ਉਹ ਦੇਖ ਬਾਈ ਕੋ ਗਈ ਸੀ